ਅੱਜ ਅਸੀਂ ਗੱਲ ਕਰਾਂਗੇ ਪੇਸ਼ੈਂਟ ਜਗਦੇਵ ਖਾਨ ਬਾਰੇ। ਇਹਨਾਂ ਨੂੰ ਜਿਹੜੀ ਹੈ ਅਲਰਜੀ ਦੀ ਪ੍ਰੋਬਲਮ ਸੀਗੀ, ਨੱਕ 'ਚੋਂ ਪਾਣੀ ਆਉਣਾ, ਛਿੱਕਾ ਰਹਿਣਾ ਜਾਂ ਥੋੜ੍ਹੀ ਜਿਹੀ ਜਿਵੇਂ ਏਸੀ ਦੀ ਹਵਾ ਲੱਗ ਗਈ ਤਾਂ ਇਹ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੇ ਸੀਗੇ। ਪੇਸ਼ੇ ਤੋਂ ਇਹ ਗਾਉਣ ਦਾ ਕੰਮ ਕਰਦੇ ਨੇ, ਤਾਂ ਇਹਨਾਂ ਨੂੰ ਜਿਹੜੀ ਜਦੋਂ ਇਹ ਵੀ ਆਪਣਾ ਕੰਮ ਗਾਉਂਦੇ ਵਗੈਰਾ ਸੀਗੇ ਤਾਂ ਇਹਨਾਂ ਨੂੰ ਰੇਸ਼ਾ ਇੰਨਾ ਜ਼ਿਆਦਾ ਬਣਦਾ ਸੀਗਾ, ਇਹਨਾਂ ਦੀ ਆਵਾਜ਼ ਇੰਨੀ ਜ਼ਿਆਦਾ ਖਰਾਬ ਰਹਿੰਦੀ ਸੀਗੀ। ਤਾਂ ਇਹਨਾਂ ਨੂੰ ਕਿਸੇ ਦੇ ਥਰੂ ਸਾਡੇ ਡਾਕਟਰ ਸ਼ਾਰਦਾ ਆਯੁਰਵੇਦਾ ਬਾਰੇ ਪਤਾ ਲੱਗਿਆ। ਇਹਨਾਂ ਨੇ ਆਪਣੇ ਤੋਂ ਟ੍ਰੀਟਮੈਂਟ ਜਿਹੜਾ ਹੈਗਾ 5 ਤੋਂ 6 ਮਹੀਨੇ ਤੋਂ ਆਪਣਾ ਜਿਹੜਾ ਇਲਾਜ ਇਹਨਾਂ ਦਾ ਕਰਵਾਇਆ। ਤਾਂ ਆਪਾਂ ਇਹਨਾਂ ਨੂੰ ਕੁਝ ਪਰਹੇਜ਼ ਵੀ ਦੱਸੇ ਸੀਗੇ, ਤਾਂ ਉਹ ਪਰਹੇਜ਼ ਵੀ ਇਹਨਾਂ ਨੇ ਕੀਤੇ, ਪ੍ਰੋਪਰ ਮੈਡੀਸਿਨ ਖਾਧੀ ਤੇ ਹੁਣ ਇਹ ਬਿਲਕੁਲ ਠੀਕ ਨੇ। ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਅਗਰ ਤੁਹਾਨੂੰ ਵੀ ਇੱਦਾਂ ਦੀ ਕਿਸੇ ਤਰ੍ਹਾਂ ਦੀ ਕੋਈ ਅਲਰਜੀ ਦੀ ਜਾਂ ਕੋਈ ਅਸਥਮਾ ਦੀ ਪ੍ਰੋਬਲਮ ਹੈਗੀ ਹੈ ਤਾਂ ਤੁਸੀਂ ਸਾਡੇ ਡਾਕਟਰ ਸ਼ਾਰਦਾ ਆਯੁਰਵੇਦਾ ਵਿਜ਼ਿਟ ਕਰ ਸਕਦੇ ਹੋ।